बाघा पुराना में पंजाब फार्म वर्कर्स यूनियन ने केंद्रीय योजना के तहत गेहूं और दालों के उचित वितरण, राशन बनाने कार्डों की बहाली, नए राशन कार्ड जारी करने, डिपो के माध्यम से सभी प्रकार के राशन का वितरण और अन्य मांगों को लागू करने की मांग की है। बड़े पैमाने पर सार्वजनिक रैलियों के साथ अनिश्चितकालीन धरना जारी रहा। खाद्य आपूर्ति कार्यालय के सामने धरना 14 सितंबर से 9वें दिन भी जारी रहा। खाद्य आपूर्ति कार्यालय के सामने संगठनों द्वारा एक सड़क नाकाबंदी की गई। वहीं फूड सप्लाई इंस्पेक्टर राजवंत सिंह ने बताया कि पिछले कुछ दिनों से प्रदर्शनकारी अपनी मांगों को लेकर उनके दफ्तर के सामने धरना लगाए बैठे थे। उन्होंने कहा कि उन्होंने उनकी मांगों को लेकर इनसे पहले भी 2 बार मीटिंग की थी, लेकिन फिर भी यह लोग नहीं मान रहे थे और आज इन्होंने रोड जाम कर दिया। तो उन्होंने फिर से इनसे आज मीटिंग की है और आज उन्होंने अपनी कुछ मांगे रखी जिन्हें उन्होंने पूरा करने का आश्वासन दिया है और धरना उनकी ओर से उठा लिया गया है। आज़ाद टीवी न्यूज़ के लिए बाघा पुराना से संदीप कुमार की रिपोर्ट। नौ दिन तो पंजाब खेत मजदूर यूनियन ते भरातरी मजदूर जथेबंदियां पेंडू मजदूर यूनियन पंजाब पेंडू मजदूर यूनियन मशाल क्रांतिकारी पेंडू मजदूर यूनियन की भरातरी हमायत के नाल लगातार पंजाब खेत मजदूर यूनियन वालों 9 दिन तो यह धरना जिहड़ा चल रहा है। असी बार बार पहला प्रशासन के ध्यान च लिया, असी मंग की इत्थे लगातार मुजाहरा करके फूड सप्लाई दफ्तर मूहरे रोस प्रदर्शन करके खाली भांड्या नाल शहर च मुजाहरा करके इस तरह DSP बाघा पुराना नूं शिकायत दर्ज करवा के भी साडी गल सिरे लवाओ, कोई साढ़े मजदूरों का जिहड़ा बनता वह राशन नहीं वंडिया जा रहा, जिहड़ा केंद्रीय स्कीम तहत आया कणक ते दालां है, जां जिहड़ा महामारी दौरान करोना महामारी दौरान वंडिया जिहड़ा राशन सी साडा 2019 का मार्च महीने तक बकाया जिहड़ा अध पचद्धा राशन दे के बकाया नहीं दिता गया। इस तरह जिहड़े कट्टे कार्ड बहाल करन दी मंग आ साडी, साडी मंग है कि लोगों के जिहड़े नवें कार्ड आ उह बणाए जाण, डिपो उपर सारे तरह का जिहड़ा राशन आ उह दित्ता जावे। अज जिहड़ा तुसीं सड़क ते धरना लाया, क्यों लगाया जी? असीं लाया जी, साडा 4 महीनिआं दा राशन नहीं मिलिआ सानूं, 9 दिन हो गए साडे धरना लगे नूं। ਇਹ ਕਿੰਨੇ ਟਾਈਮ ਤੋਂ ਜਿਹੜਾ ਹੈਗਾ ਤੁਹਾਡਾ ਰਾਸ਼ਨ ਨਹੀਂ ਮਿਲਿਆ? 4.5 ਮਹੀਨੇ ਹੋ ਗਏ। ਕਿੰਨਾ ਰਾਸ਼ਨ ਇੱਕ ਮੈਂਬਰ ਨੂੰ ਆਉਂਦਾ ਜੀ? ਇੱਕ ਮੈਂਬਰ ਨੂੰ ਆਉਂਦਾ ਸੀ, ਪਹਿਲਾਂ ਆਉਂਦਾ ਸੀ 15 ਕਿਲੋ, 15 ਕਿਲੋ ਤੋਂ 25 ਹੋ ਗਿਆ, 3-3 ਕਿਲੋ ਦਾਲਾਂ ਹੋ ਗਈਆਂ, ਹੁਣ 4.5 ਕਿਲੋ ਦਾਲ ਹੋ ਗਈ। ਤੁਹਾਨੂੰ ਹੁਣ ਕੀ ਕਹਿ ਰਹੇ ਹੈਗੇ ਜਿਹੜੇ ਫੂਡ ਸਪਲਾਈ ਅਫਸਰ? ਸਾਨੂੰ ਕੋਈ ਨਿਆਂ ਨਹੀਂ ਦਿੰਦੇ, ਕਹਿੰਦੇ ਅੱਜ ਸਵੇਰ ਵਾਰ ਹੀ ਬੰਨ ਲੈਂਦੇ। ਹੁਣ ਤੁਹਾਡੀ ਮੰਗ ਕੀ ਹੈ ਸਰਕਾਰ? ਮੰਗ ਸਾਡੀ ਇਹ ਹੀ ਆ ਵੀ ਸਾਡੀਆਂ ਇਹ ਮੰਗਾਂ ਪੂਰੀਆਂ ਕਰਨ, ਸਾਡੀਆਂ ਧੀਆਂ ਭੈਣਾਂ ਦੇ ਜਿਹੜੇ ਆ ਚੱਕੇ ਆ ਕਿਸ਼ਤਾਂ ਮਾਫ਼ ਹੋ ਜਾਣ, ਸਾਨੂੰ ਬਿੱਲ ਮਾਫ਼ ਹੋ ਜਾਣ। ਇੱਕ ਹਫ਼ਤੇ ਤੋਂ ਵੀ ਵੱਧ ਟਾਈਮ ਦਾ ਜਿਹੜਾ ਹੈਗਾ ਧਰਨਾ ਲਗਾਇਆ ਗਿਆ, ਕੀ ਕਾਰਨ, ਕਿਉਂ ਉਹਨਾਂ ਨੇ ਧਰਨਾ ਲਗਾਇਆ? ਖੇਤ ਮਜ਼ਦੂਰ ਯੂਨੀਅਨ ਦੀਆਂ ਕੁਛ ਮੰਗਾਂ ਸੀਗੀਆਂ, ਉਹਨਾਂ ਮੰਗਾਂ ਨੂੰ ਲੈ ਕੇ ਉਹਨਾਂ ਨੇ ਅੱਜ ਪਿਛਲੇ ਹਫ਼ਤੇ ਤੋਂ ਧਰਨਾ ਲਗਾਇਆ ਹੋਇਆ। ਉਹਨਾਂ ਮੰਗਾਂ 'ਤੇ ਵਿਚਾਰ ਕੀਤਾ ਅੱਜ ਉਹਨਾਂ ਦੇ ਨਾਲ ਬੈਠ ਕੇ, ਅਤੇ ਉਹਨਾਂ ਦੀ ਜਿਹੜੀਆਂ ਜਾਇਜ਼ ਗੱਲਾਂ ਸੀਗੀਆਂ ਉਹਨਾਂ ਨੂੰ ਮੰਨਿਆ ਗਿਆ ਅਤੇ ਅੱਜ ਉਹਨਾਂ ਨੇ ਆਪਣਾ ਧਰਨਾ ਚੁੱਕ ਲਿਆ। ਸਰ, ਇੱਕ ਹਫ਼ਤਾ ਹੋ ਗਿਆ ਉਹਨਾਂ ਨੂੰ ਤੁਹਾਡੇ ਦਫ਼ਤਰ ਮੂਹਰੇ ਬੈਠੇ ਨੂੰ, ਪਰ ਅੱਜ ਜਦੋਂ ਉਹਨਾਂ ਨੇ ਰੋਡ ਜਾਮ ਕਰ ਦਿੱਤਾ ਗਿਆ ਤਾਂ ਫਿਰ ਹੀ ਉਹਨਾਂ ਦੀ ਗੱਲ ਕਿਉਂ ਸੁਣੀ ਗਈ? ਇੱਕ ਹਫ਼ਤਾ ਪਹਿਲਾਂ ਕਿਉਂ ਨਹੀਂ ਸੁਣੀ ਗਈ? 2 ਵਾਰੀ ਉਹਨਾਂ ਨੂੰ ਬੁਲਾ ਕੇ ਮੀਟਿੰਗ ਕੀਤੀ ਗਈ ਇੱਥੇ, ਅਤੇ ਉਹਨਾਂ ਦੇ ਨੁਮਾਇੰਦੇ ਆਏ ਸੀਗੇ, ਉਹਨਾਂ 2 ਵਾਰੀ ਮੀਟਿੰਗ ਕਰਨ ਤੋਂ ਬਾਅਦ ਉਹ ਵਿਚਾਰ ਕਰਕੇ ਵਾਪਸ ਚੱਲ ਜਾਂਦੇ ਸੀ ਕਿ ਭਾਈ ਅਸੀਂ ਆਪਣੇ ਕੱਟ ਨਾਲ ਗੱਲ ਕਰ ਲਈਏ, ਤਾਂ ਉਸ ਤੋਂ ਬਾਅਦ ਉਹ ਵਾਪਸ ਨਹੀਂ ਆਉਂਦੇ ਸੀ। 2-3 ਵਾਰੀ ਉਹਨਾਂ ਨੂੰ ਦਫ਼ਤਰ 'ਚ ਬੁਲਾ ਕੇ ਉਹਨਾਂ ਨਾਲ ਘੰਟਾ ਘੰਟਾ ਮੀਟਿੰਗ ਕੀਤੀ ਗਈ ਸੀ। ਕੀ ਮੰਗਾਂ ਸੀਗੀਆਂ ਉਹਨਾਂ ਦੀਆਂ, ਕਿਹੜੀਆਂ ਇਹੋ ਜਿਹੀਆਂ ਮੰਗਾਂ ਸੀ ਜਿਨ੍ਹਾਂ ਕਰਕੇ ਉਹਨਾਂ ਨੂੰ ਰੋਡ ਦੇ ਉੱਪਰ ਧਰਨਾ ਲਗਾਉਣਾ? ਉਹਨਾਂ ਦੀ ਮੰਗ ਸੀਗੀ ਕਿ ਭਾਈ ਸਾਡੇ ਕੱਟੇ ਹੋਏ ਕਾਰਡ ਚਲਾਏ ਜਾਣ, ਜੋ ਵੀ ਮੰਨ ਲਈ ਗਈ ਆ ਕਿ ਜਿਹੜੇ ਮੈਂਬਰ ਕੱਟੇ ਗਏ ਉਹਨਾਂ ਨੂੰ ਚੜਵਾ ਦੇਵਾਂਗੇ ਜੀ। ਕੁਛ ਨਵੇਂ ਕਾਰਡ ਬਣਾਉਣ ਬਾਰੇ ਉਹਨਾਂ ਦੇ ਜਿਹੜੇ ਲੋਕ ਯੋਗ ਸੀਗੇ ਉਹਨਾਂ ਦੀ ਮੰਗ ਕੀਤੀ ਗਈ, ਉਹ ਵੀ ਮੰਨ ਲਈ ਗਈ ਹੈ ਜੀ। ਅਤੇ ਉਹਨਾਂ ਨੂੰ ਵੱਲੋਂ ਪ੍ਰਧਾਨ ਮੰਤਰੀ ਅਧੀਨ ਜਿਹੜੀ ਕਣਕ ਆਈ ਹੈ 25 ਕਿਲੋ ਅਤੇ 3 ਕਿਲੋ ਦਾਲ, ਉਸ ਦੀ ਮੰਗ ਸੀਗੀ, ਉਹ ਆਈ ਜੁਲਾਈ ਤੋਂ ਨਵੰਬਰ ਤੱਕ ਦੀ ਹੈ, ਪਰੰਤੂ ਇਸ ਵੇਲੇ ਸਾਡੀ 2 ਕਿਲੋ ਵਾਲੀ ਨਫਾਸਾ ਦੀ ਕਣਕ ਚੱਲ ਰਹੀ ਹੈ। 30 ਸਤੰਬਰ ਨੂੰ ਉਹ ਮਸ਼ੀਨਾਂ ਤੋਂ ਉਹਨਾਂ ਦਾ ਬਲੌਕ ਹੋ ਜਾਊਗੀ, ਉਸ ਤੋਂ ਬਾਅਦ ਅਗਲੇ 1 ਅਕਤੂਬਰ ਤੋਂ ਪ੍ਰਧਾਨ ਮੰਤਰੀ ਦੀ ਜਿਹੜੀ ਫ੍ਰੀ ਪ੍ਰਧਾਨ ਮੰਤਰੀ ਗ੍ਰਾਮੀਣ ਯੋਜਨਾ ਦੀ ਜੋ ਫ੍ਰੀ ਕਣਕ ਹੈ 25 ਕਿਲੋ ਕਣਕ ਦੇ ਦਾਲ, ਉਹ ਲੋਡ ਹੋ ਜਾਊਗੀ। FCI ਤੋਂ ਕਣਕ ਉਹ ਜਾਰੀ ਕਰਾ ਲਈ ਗਈ ਹੈ, ਕੱਲ੍ਹ ਉਹਦੀ ਲੈਟਰ ਵੀ ਆ ਗਈ ਹੈ, ਜੋ ਕਿ ਮੈਂ ਉਹਨਾਂ ਨੂੰ ਵਿਖਾ ਕੇ ਉਹਨਾਂ ਦੀ ਤਸੱਲੀ ਕਰਾਈ ਹੈ